गाइस ਅੱਜ ਆਪਾਂ ਬਣਾਉਣ ਲੱਗੇ ਡਰਾਇੰਗ ਔਨ ਫਲੱਡ। ਤੁਹਾਨੂੰ ਪਤਾ ਹੀ ਹੋਊਗਾ ਪੰਜਾਬ ਵਿੱਚ ਬਹੁਤ ਜ਼ਿਆਦਾ ਫਲੱਡ ਆਏ ਹੈਗੇ ਆ ਤੇ ਵਿਲੇਜ ਵਿੱਚ ਸਾਰੇ ਬਸ ਪਾਣੀ ਭਰ ਗਿਆ ਹੈਗਾ ਤੇ ਉਹਦੇ ਉੱਪਰ ਹੀ ਆਪਾਂ ਬਣਾਉਂਗੇ ਹੁਣ ਡਰਾਇੰਗ। ਤੇ ਚਲੋ ਫਿਰ ਜਲਦੀ ਨਾਲ ਬਣਾਉਣੀ ਸ਼ੁਰੂ ਕਰੀਏ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਦੂਜਿਆਂ ਨੂੰ ਪਤਾ ਲੱਗੇ ਕਿ ਮਤਲਬ ਵਿਲੇਜ ਵਿੱਚ ਕਿੰਨੇ ਫਲੱਡ ਆਏਗੇ ਤੇ ਕਿੰਜ ਲੋਕੀ ਜਾਂਦੇ ਪਏਗੇ ਉਹਦੀ ਡਰਾਇੰਗ ਕਿਵੇਂ ਬਣਾਉਣੀ ਗੀ। ਚਲੋ ਫਿਰ ਜਲਦੀ ਨਾਲ ਬਣਾਉਣੀ ਸ਼ੁਰੂ ਕਰੀਏ।